कावन तुदन रतन पाए तेरे अठसठ तीर्थ नाले कावन तुदनो जोध महाबल सूरा कावन तुदनो खानी चारे कावन तुदनो खंड मंडल ब्रह्मंडा कर कर रखे तेरे तारे से तुदनो गावन जो तुद पावन रते तेरे भक्त रसाले होर के ते तुदनो गावन से मैं चितना आवन नानक क्या बिचारे सोई सोई सदा सच साहेब साचा साची नाई है पी हो सी जाय न दासी रचना जिन रचाई रंगी रंगी पाती कर कर दिनसी माया जिन उपाई कर कर देखै कीता अपना ज्योत श्री बढ़ियाई ज्योतिष पावै सोई करसी फिर हुक्म ना करना जाई सो पातशाहू साहा पत साहेब नानक रहन रजाई आसा महला पहला सुन वड्डा आखै सब कोए केवड वड्डा डीठा होए कीमत पाए न कहिया जाए कहने वाले तेरे रहे समाए वड्डे मेरे साहेबा गहर गंभीरा गुण गहीरा कोई ना जाने तेरा कीता केवड़ चीरा राओ सब सुरती मिल सुरत कमाई सब कीमत मिल कीमत पाई ज्ञानी चानी गुर गुरहाई कह न जाई तेरी तिल बड़ियाई सब सत सब तप सतनी आईया सिद्धा पुरखा किया बड़ियाईया तुद बिन सिद्धे किने ना पाईया कर मिले ना ही ठाक रहाईया आखण वाला क्या विचारा सिफते परे तेरे भंडारा जिस तू दे तिसे क्या चारा नानक सच नहारा आशा महला पहला आखा जीवान सरै मर जाओ आखण योखा साचा नाओ साचे नाम की लागै भूख उत भूखै खाए चली है दुख शोक विसरै मेरी माए साचा साहिब साचा नाए रहाओ साचे नाम की तरवड़ आई आख थके कीमत नहीं पाई जे सब मिलकै आखन पाहे वड्डा न होवै काट न जाए ना ओ मरै न होवै सोग जिंदा रहै न चूकै भोग गुण इहो होर नाही कोए ना को होआ ना को होए जेवड़ आप ते वड तेरी दात जिन दिन करकै कीती रात खसम सारै ते कम जात नानक नावै बासनात ला गुजरी महला चौथा हर के जन सतगुर सतपुरखा बिनो करो गुर पास हम कीरे किरम सतगुर शरणाई कर दया नाम प्रगास मेरे मीत गुरदे मुखो राम नाम प्रगास गुरमत नाम मेरा प्राण सखाई हर कीर्त हमरी रह रास रहाओ हर जन के बड़ पाग बडेरे जिन हर हर सरदा हर प्यास हर हर नाम मेरा त्रिपतास है मेरे संगत गुण प्रवास जिन हर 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 रस नाम ना पाया ते पागहीन जम पास जो सतगुर शरण संगत नहीं आए त्रिग जीवे त्रिग जीवास जिन हर जन सतगुर संगत पाई तिन तुर मस्तक लिख्या लिखास तन तन सत संगत जित हर रस पाया मेरे जन नानक नाम प्रवास राग गुजरी महला पंजवा काहे रि मन चित रहे उत्तम जा आर हर जो परया सैल पत्थर मैं जानते हो पाए ता का रिजक आ गए कर तरिया मेरे माधो जी सत संगत मिले सो तरिया गुर प्रसाद परम पद पाया सूके काष्ट हरिया रहा जनन पिता लोक सुत बनता कोई न किसकी तहिया सिर सिर जग समाहे ठाकुर काहे मन पो करया उड़े उड़ा वैसे कोसा तिस पाछे बचरे छरिया तिन कवन खुलावै कवन चुगावै मन में सिमरन करया सब निधान दस अष्ट सिधान ठाकुर कर पर तरिया जन नानक बल बल सद पर जाइए तेरा अंत न पारा वरिया राग आशा महला चौथा
ਸੋ ਪੁਰਖ ਇਕੋ ਅੰਕਾਰ ਸਤਿਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰਿ ਅਗਮਾ ਅਗਮੈ ਅਪਾਰਾ ਸਭ ਧਿਆਵੈ ਤੁਧ ਜੀ ਹਰ ਸੱਚੇ ਸਿਰਜਨਹਾਰਾ ਸਭ ਜੀ ਤੁਮਾਰੇ ਜੀ ਤੂੰ ਜੀਆ ਕਾ ਦਾ ਤਾਰਾ ਹਰਿ ਧਿਆਵੋ ਸੰਤੋ ਜੀ ਸਭ ਦੁੱਖ ਵਿਸਾਰਨਹਾਰਾ ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰ ਏਕੋ ਪੁਰਖ ਸਮਾਣਾ ਇੱਕ ਦਾਤੇ ਇੱਕ ਭਿਖਾਰੀ ਜੀ ਸਭ ਤੇਰੇ ਜੋਜ ਵਿੜਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹੋਂ ਤੁਧ ਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਵਖਾਣਾ ਜੋ ਸੇਵਹਿ ਤੁਧ ਜੀ ਜਨ ਨਾਨਕ ਤਿਨ ਕੁਰਬਾਣਾ ਹਰ ਧਿਆਵਹਿ ਤੁਧ ਜੀ ਸੇ ਜਨ ਜੁਗਮੈ ਸੁਖਵਾਸੀ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ ਤਿਨ ਟੂਟੇ ਜਮ ਕੀ ਫਾਸੀ ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ ਤਿਨ ਕਾ ਪਉ ਸਭ ਗਵਾਸੀ ਜਿਨ ਸੇਵਿਆ ਮੇਰਾ ਹਰ ਜੀ ਤੇ ਹਰਿ ਹਰਿ ਰੂਪ ਸਮਾਸੀ ਸੇ ਧਨ ਜਿਨ ਹਰਿ ਧਿਆਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੇ ਭਗਤ ਭੰਡਾਰ ਜੀ ਪਰੇ ਬੇਅੰਤ ਬੇਅੰਤਾ ਤੇਰੇ ਭਗਤ ਸਰਾਹਣ ਤੁਧ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨਕ ਰਹਿਰ ਪੂਜਾ ਜੀ ਤਪ ਤਪੈ ਜਪੈ ਬੇਅੰਤਾ ਤੇਰੇ ਅਨੇਕ ਪੜੈ ਗੋ ਸਿਮਰਤ ਸਾਸਤ ਜੀ ਕਰ ਕਿਰਿਆ ਖਟ ਕਰਮ ਕਰੰਤਾ ਸੇ ਭਗਤ ਭੜੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰ ਭਗਵੰਤਾ ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ ਤੁਧ ਦੇਵ ਰੇਵਰ ਨਾ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਿਹਚਰ ਕਰਤਾ ਸੋਈ ਤੁਧ ਆਪੇ ਪਾਵੈ ਸੋਈ ਵਰਤੈ ਜੀ ਤੂੰ ਆਪੇ ਕਰੈ ਸੋ ਹੋਈ ਤੁਧ ਆਪੇ ਸਿਰਜ ਸਭ ਉਹ ਪਾਈ ਜੀ ਤੁਧ ਆਪੇ ਸਿਰਜ ਸਭ ਗੋਈ ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ ਜੋ ਸਭ ਸਹਿ ਕਾ ਜਾਣ ਹੋਈ ਆਸਾ ਮੰਨਾ ਚੌਥਾ ਤੂੰ ਕਰਤਾ ਸਚਿਆਰ ਮੈਂਡਾ ਸਾਈ ਜੋ ਤੂੰ ਪਾਵੈ ਸੋਈ ਥੀਸੀ ਜੋ ਤੂੰ ਦੇ ਸੋਈ ਹੋ ਪਾਈ ਰਹਾਉ ਸਭ ਤੇਰੀ ਤੂੰ ਸਭ ਨੀ ਚਾਹਿਆ ਜਿਸਨੋ ਕਿਰਪਾ ਕਰੈ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਮੁਗਵਾਇਆ ਤੁਧ ਆਪ ਵਿਛੁੜਿਆ ਆਪ ਮਿਲਾਇਆ ਤੂੰ ਦਰਿਆਓ ਸਭ ਤੁਝੇ ਮਾਹੇ ਤੁਝ ਬਿਨ ਦੂਜਾ ਕੋਈ ਨਾਹੇ ਜੀ ਜੰਤ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸਨੋ ਤੂੰ ਜਨ ਆਹੇ ਸੋਈ ਜਨ ਜਾਣੈ ਹਰ ਗੁਣ ਸਦ ਹੀ ਆਖ ਬਖਾਣੈ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਿਜੇ ਹਰਿ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ ਤੁਧ ਬਿਨ ਦੂਜਾ ਅਵਰ ਨਾ ਕੋਏ ਤੂੰ ਕਰ ਵੇਖੈ ਜਾਣੈ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹਲਾ ਪਹਿਲਾ ਤਿਤ ਸਰੁੜੈ ਪਹਿਲੇ ਨਿਵਾਸਾ ਪਾਣੀ ਪਾਵਕ ਤਿਨੇ ਕੀਆ ਪੰਕਜ ਵੋ ਪਗਨੇ ਚਾਲੈ ਹਮ ਦੇਖਾ ਤੈ ਡੂਬੇਲੇ ਮਨ ਏਕ ਨ ਚੇਤ ਸਮੂੜ ਮਨਾ ਹਰ ਬਿਸਰ ਤੇਰੇ ਗੁਣ ਗਲਿਆ ਰਹਾਉ ਨਾਉ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਦਾ ਜਨਮ ਪਿਆ ਪਰਨਵਤ ਨਾਨਕ ਤਿਨ ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ ਆਸਾ ਮਹਲਾ ਪੰਜਵਾ ਭਈ ਪ੍ਰਾਪਤ ਮਾਨੁਖ ਤੇ ਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਅਵਰ ਕਾਜ ਤਿਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਸਰੰਜਾਮ ਲਾਗ ਪਵਜਲ ਤਰਨ ਕੈ ਜਨਮ ਬਿਰਥਾ ਜਾਤ ਰੰਗ ਮਾਇਆ ਕੈ ਰਹਾਉ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਣਿਆ ਲਾਇਆ ਕਹੋ ਨਾਨਕ ਹਮ ਨੀਚ ਕਰਮਾ ਸ਼ਰਨ ਪਰੇ ਕੀ ਰਾਖੋ ਸ਼ਰਮਾ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧ ਨਾ ਜਾਣਿਆ ਲਾਇਆ ਕਹੋ ਨਾਨਕ ਹਮ ਨੀਚ ਕਰਮਾ ਚਰਨ ਪਰੇ ਕੀ ਰਾਖੋ ਸ਼ਰਮਾ ਪਾਤਸ਼ਾਹੀ ਦਸਮੀ ਕਹੋ ਬਾਤ ਬੇਨਤੀ ਚੋਪਈ
हमरी प्रोहा दर्चा पूर्ण हुए चित की इच्छा तब चरण मन है हमारा अपना जान करो व्रत पारा हमरे दुष्ट सब तुम का हो आप तय मुझे बचाओ सुखी बसाय मोरो परवारा सेवक सिख सबाय कर तारा और अच्छा निज कर दया करिया है सब बैरन को वासंगरिया पूर्ण होए हमारी आशा तोर पदन की रह प्यासा तुम्हें छाड़ कोई अब न चाहूँ जो बार चाहूँ सो तुम ते पाऊँ सेवक सिख हमारी तारी है चुन चुन शत्रु हमारी मारी है आप हाथ है मुझे उपरिया है मरण काल का त्रास निवरिया है पूजो सदा हमारे पच्छा श्री अस्तु जो करियो रचा राख लियो मोह राखन हारे साहिब संत सहाय प्यारे दीन बंधु दुष्टन की हंता तुमो पुरी चतुर्दश कंता काल पाए ब्रह्मा अवतरा काल पाए शिव जो अवतरा काल पाए कर विष्णु प्रकाशा सकल काल का किया तमाशा जवन काल जो की सब कियो वेद राज ब्रह्मा जो थियो जवन काल सब लोक सवारा नमस्कार है ताए हमारा जवन काल सब जात बनायो देव दैत जचन उपजायो आदि अंत कै अवतारा सोई गुरु समझियो हमारा नमस्कार किसी को हमारी सकल प्रजा जिन्हें आप सवारी सेवकन को सेवकन सुख दियो सतरन को पल मोहबद कियो कट कट के अंतर की जानत पड़े बुरे की पीर पहचानत चीटी ते कुंतर असूला सब पर कृपा दृष्ट कर भूला संतन दुख पाए ते दुखी सुख पाए साधन के सुखी एक एक के पीर पहचान कट कट के पट पट के जाने जब उद करत करा करता रा प्रजा तर तब दे अपारा जब आ कर कर तो कबू तुम मैं मृत दे तर सब हो ये ते बदन सिठ सब तार है आप अपनी वो जो चार है तुम सभी ते रहत निरालम जानत भेद भेद हर आलम निरंकार निर्विकार निर्लंब वाद अनिल अनाद संभव ताका मूढ़ उचारत पिता जाको पेव न पावत पिता ताको कर पान अनुमानत महामूढ़ कश भेद न जानत महादेव को कैत सदा शिव निरंकार का चिंतन पेव आप अपनी बुद जेती बरत भिन्न भिन्न तोय देती तुमरा लखाना जाए पसारा के बद सजा प्रथम संसारा एक रूप अनूप स्वरूपा रंग प्यो राव के कूपा अंड जीरा से तरकीनी उत्पुज खान भो रज देनी कहूँ फूल राजा है बैठा कहूँ सिमिट प्यो शंकर कैठा सगरी सिट दिखाए चंभव आद जुगाद स्वरूप स्वयंभव अब रक्षा मेरी तुम करो सिख वार सिख संगरो दोषी ते उठवत उत पाता सकल मनीष करो रण काता जे अस तुझ तब सरनी परे तिनके दुष्ट दुख्त है मरे पुरख जवन पग परे तिहारे तिनके तुम संकट सब टारे जो कर कोई कबार चय है ताकि का निकट न आए हैं रचावे ताए सब काला दुष्ट अरिष करे तत्काला कृपा दिस तन जाहि निहारो ताकि ताप तन कमारो रिद सिद्ध कर्मो सब होए दुष्ट चा सब सकन कोई एक बार जिन तुम्हें संभारा काल फासे ताए बारा जिन्ना नाम तिहारो कहा दार दुष्ट रो तेरा खाड़ग कीत मैं शरण तिहारी आप दैड हो उबारी सर्व ठोर मोह सहाय दुष्ट दुख तेरे हो बचाई कारग केत में शरण तिहारी आप हाथ दे हो सर्व ठोर मोह सहाय दुष्ट दुख तेरे हो बचाई सवैया पाए गए चलते तुमरे तब ते को आंक तेरे नहीं आने हो राम रहीम पुराण पुराण अनेक है मत एक न मान्यो सिमरत शास्त्र वेद सब बो पेद कह अनेक न जान्यो श्री सुपान कृपा तुमरी कर मैं न कहो सब तो बखान्यो दोरा सगल द्वार को छाड़ कह कहो तुहारो द्वार पाए गए की लाज अस गोविंद दास तुहार सगल द्वार को छाड़ कह
कयो तुहारो द्वार पाहे गए की लाज अस गोविंद दास द्वार। राम करी मला तीजा आनंद एक ओंकार सतगुरु प्रसाद आनंद पया मेरी माए सतगुरु मैं पाया सतगुरु तां पाया सहज सेती मन वजियां वाद आईयां राग रतन परिवार परियां शब्द गावनी आईयां शब्द होता गावो हरि कीरा मन जनी वसाया कहे नानक आनंद वा सतगुरु मैं पाया हे मन मेरे आ तू सदा रहो हरि नाले हरि नालो तू मन मेरे दुख सब विसारना अंगीकारो करे तेरा कार्य सब सवारना सब नकला समरथ स्वामी सो को मनो विसारे कहे नानक मन मेरे सदा रहो हरि नाले साते साहेबा क्या नहीं करते रहे करता तेरा सब कुछ है जिस दे सो पावे सदा सित सदा तेरी नाम मन वसावे नाम जिनकै मन वसिया वाजे शब्द कनेरे कहे नानक सच्चे साहेब क्या नहीं करते रहे साचा नाम मेरा आधारो साच नाम आधार मेरा जिन पुखा सब गवाइया कर शांत सुख मन है वसिया जिन इच्छा सब पुजाइया सदा कुर्बान किता गुरु विठो जिस दिया ए बड़िया कहे नानक सुनो संतो शब्द रो प्यारो साचा नाम मेरा आधारो वाजे पांच शब्द दित कर्ष भागै कर्ष भागै शब्द वाजे कला दित कर तारिया पांच दूत दवास कीते काल कंटक मारिया तुर कर्म पाया तुत जन को से नाम हर कह लागे कहे नानक तह सुगवा तित कर अनहद वाजे आनंद सुनोवड़ पागियो सगन मनोरथ पूरे पार ब्रह्म प्रभु पाया उतरे सगर विसूरे दुख रोग संताप उतरे सुने सच्ची वाणी संत साजन पे सरसे पूरे गुर ते जानी सुनते पुनीत कहते पवित्र सतगुर आप पूरे बिनवंत नानक गुर चरण लागे वाजे अनहद तूरे सुनते पुनीत कहते पवित्र सतगुर आप पूरे बिनवंत नानक गुर चरण लागे वाजे अनहद मुंदावनी महला पंजवा थाल विच तिन वस्तु पयो सत्संतोख विचारो अमृत नाम ठाकुर का पयो जिसका सब सधार जे को खावे जे को पुंचाए किसका होए उधार एह वस्त जी न जाए नित नित राखुर तारु तम संसार चरण रखत रहिए सब नानक ब्रह्म पसारो श्लोक महला पंजवा तेरा कीता मैनो जोग कितोई मैं निर्गुण यारे को गुण नाई आपे तरस पयोई तरस पया मे राम तोई सतगुर सज्जन मिलिया नानक नाम मिलै ता जीवा तन मन थीवै हरिया तरस पया में राम तो होई सतगुर सज्जन मिलिया नानक नाम मिलै ता जीवा तन मन थीवै हरिया। वाहेगुरु जी का खालसा वाहेगुरु जी की फतेह। योग गुरु प्यारे गुरु सवारे सतसंगी जनों सतगुरु जी महाराज ने बड़ी अपार कृपा की है अज का समागम जो है भाई मरदाना संगीत फैसटिवल प्रबंधकों वालों संगतों वालों बच्चों वालों अते बच्चों के माता पिता वालों सारिया वालों ही रल मिल के उपराला किया गया है। सो अज गुरद्वारा साहब के विच ये फैसटिवल जो हो रहा है बच्चों तो
ਬੱਚਿਆਂ ਨੇ ਕੀਰਤਨ ਕਰਨਾ ਹੈ, ਕੀਤਾ ਹੈ। ਸੋ ਭਾਈ ਮਰਦਾਨਾ ਜੀ ਦੇ ਨਾਮ ਦੇ ਨਾਲ ਇਸ ਸੰਗੀਤ ਨੂੰ ਜੋੜਿਆ ਗਿਆ ਹੈ। ਇਸ ਸੰਗੀਤ ਨੂੰ ਭਾਈ ਮਰਦਾਨਾ ਜੀ ਦੇ ਨਾਮ ਨਾਲ ਜੋੜਿਆ ਗਿਆ ਹੈ। ਜਦੋਂ ਆਪਾਂ ਕੋਈ ਕਾਰਜ ਕਰਦੇ ਹਾਂ, ਉਹਦੇ ਵਾਸਤੇ ਆਪਾਂ ਨੂੰ ਪਤਾ ਹੁੰਦਾ ਹੈ ਕਿ ਇਹ ਕਾਰਜ ਕਾਹਦੇ ਵਾਸਤੇ ਹੈ। ਕੋਈ ਫੰਕਸ਼ਨ ਕਰਦੇ ਹਾਂ, ਕਿਸ ਵਾਸਤੇ ਫੰਕਸ਼ਨ ਕਰਦੇ ਹਾਂ। ਸੋ ਪ੍ਰਬੰਧਕਾਂ ਵੱਲੋਂ ਜੋ ਭਾਈ ਮਰਦਾਨਾ ਜੀ ਦੇ ਨਾਮ ਦੇ ਨਾਲ ਇਹ ਸੰਗੀਤ ਫੈਸਟੀਵਲ ਹੈ, ਇਹ ਤੰਤੀ ਸਾਜ਼ ਜੋ ਹੁੰਦੇ ਹੈ, ਪਹਿਲਾਂ ਤੰਤੀ ਸਾਜ਼ ਹੁੰਦੇ ਸੀ, ਉਹਨਾਂ ਸਾਜ਼ਾਂ ਦੇ ਕਾਰਨ ਪਹਿਲਾਂ ਕੀਰਤਨ ਹੁੰਦਾ ਸੀ, ਆਨੰਦਮਈ ਕੀਰਤਨ ਹੁੰਦਾ ਸੀ। ਅੱਜ ਦੇ ਸਾਜ਼ਾਂ ਵਿੱਚ ਅਤੇ ਉਹਨਾਂ ਸਾਜ਼ਾਂ ਵਿੱਚ ਬਹੁਤ ਫਰਕ ਹੈ, ਬੜਾ ਆਨੰਦ ਆਉਂਦਾ ਉਹਨਾਂ ਸਾਜ਼ਾਂ ਨੂੰ ਵਜਾਉਣ ਵਿੱਚ। ਅੱਜ ਦੇ ਸਾਜ਼ ਨੂੰ ਅਸੀਂ ਕੁਛ ਆਪਣੀ ਮਰਜ਼ੀ ਦੇ ਨਾਲ ਵਜਾਉਣਾ ਸ਼ੁਰੂ ਕਰ ਦਿੰਦੇ ਹਾਂ। ਸਭ ਤੋਂ ਵੱਡੀ ਗੱਲ ਇਹ ਸੀ ਕਿ ਉਸ ਸਮੇਂ ਭਾਈ ਮਰਦਾਨਾ ਜੀ ਨੇ ਜਿਹੜੀ ਰਬਾਬ ਵਜਾਈ ਸੀ, ਭਾਈ ਮਰਦਾਨਾ ਜੀ ਨੇ ਜਿਹੜੀ ਰਬਾਬ ਗੁਰੂ ਨਾਨਕ ਦੇਵ ਜੀ ਨਾਲ ਵਜਾਈ ਸੀ, ਉਹ ਰਬਾਬ ਕਿਸੇ ਹੋਰ ਨੇ ਉਸ ਤੋਂ ਬਾਅਦ ਵਜਾਈ ਨਹੀਂ। ਪਰ ਇਹ ਬਹੁਤ ਘੱਟ ਸਾਨੂੰ ਪਤਾ ਹੈ, ਬਹੁਤ ਘੱਟ ਪਤਾ ਸਾਨੂੰ ਸੰਗਤ ਦੇ ਵਿੱਚ, ਕਿਤੇ ਵੀ ਅਸੀਂ ਜਾਂਦੇ ਹਾਂ। ਇਹੀ ਰਬਾਬ ਜਿਹੜੀ ਸੀ ਭਾਈ ਮਰਦਾਨੇ ਤੋਂ ਪਹਿਲਾਂ ਦੁਆਪਰ ਯੁੱਗ ਦੇ ਵਿੱਚ ਇਹ ਰਬਾਬ ਵਜਾਈ ਗਈ ਸੀ। ਇਹ ਰਬਾਬ ਜਿਹੜੀ ਮਰਦਾਨੇ ਨੇ ਵਜਾਈ ਸੀ ਦੁਆਪਰ ਯੁੱਗ ਦੇ ਵਿੱਚ, ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤਾਂ ਕਲਯੁੱਗ ਦੇ ਵਿੱਚ ਅਵਤਾਰ ਹੋਏ ਆ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਲ ਜਦੋਂ ਭਾਈ ਮਰਦਾਨਾ ਜੀ ਜੁੜੇ ਆ, ਭਾਈ ਮਰਦਾਨਾ ਜੀ ਨੇ ਇੱਕ ਬੇਨਤੀ ਕੀਤੀ ਸੀ ਕਿ ਸੱਚੇ ਪਾਤਸ਼ਾਹ, ਕਿਉਂਕਿ ਇੱਕੋ ਹੀ ਸ਼ਹਿਰ ਦੇ ਇੱਕੋ ਪਿੰਡ ਦੇ ਰਹਿਣ ਵਾਲੇ ਸੀ, ਬੇਨਤੀ ਕੀਤੀ ਸੱਚੇ ਪਾਤਸ਼ਾਹ ਮੈਨੂੰ ਆਪ ਜੀ ਦੀ ਸੰਗਤ ਦੇ ਨਾਲ, ਆਪ ਜੀ ਦੇ ਨਾਲ ਜੋੜੋ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਾਈ ਮਰਦਾਨੇ ਦੇ ਨਾਲ ਬਚਨ ਕੀਤਾ ਸੀ, ਮਰਦਾਨਿਆਂ ਜੇ ਸਾਡੇ ਨਾਲ ਸੰਗਤ ਕਰਨੀ ਚਾਹੁੰਦਾ, ਸਾਡੇ ਨਾਲ ਜੀਵਨ ਬਤੀਤ ਕਰਨਾ ਚਾਹੁੰਦਾ, ਤਾਂ ਸਾਡੇ ਤੈਨੂੰ ਤਿੰਨ ਬਚਨ ਮੰਨਣੇ ਪੈਣਗੇ। ਕਿਹੜੇ ਬਚਨ ਹੈ? ਫਸਟ ਇਹ ਸੀ ਕਿ ਝੂਠ ਨਹੀਂ ਬੋਲਣਾ ਅਤੇ ਨਿੰਦਿਆ ਨਹੀਂ ਕਰਨੀ। ਨੰਬਰ ਦੋ ਇਹ ਸੀ ਕਿ ਕੇਸ ਨਹੀਂ ਕਟਾਉਣੇ। ਨੰਬਰ ਤਿੰਨ ਇਹ ਸੀ ਕਿ ਅਸੀਂ ਤਾਂ ਭਾਈ ਰੱਬ ਦੀ ਰਜ਼ਾ ਵਿੱਚ ਰਹਿੰਦੇ ਹਾਂ, ਅਤੇ ਤੈਨੂੰ ਵੀ ਰੱਬ ਦੀ ਰਜ਼ਾ ਵਿੱਚ ਹੀ ਰਹਿਣਾ ਪੈਣਾ। ਤੈਨੂੰ ਇਹ ਤਿੰਨ ਸਾਡੀਆਂ ਗੱਲਾਂ ਜੇ ਬਚਨ ਪ੍ਰਵਾਨ ਹੈ, ਤਾਂ ਅਸੀਂ ਤੈਨੂੰ ਆਪਣੇ ਨਾਲ ਰੱਖਣ ਨੂੰ ਤਿਆਰ ਹਾਂ। ਭਾਈ ਮਰਦਾਨੇ ਨੇ ਉਸ ਸਮੇਂ ਸਤਿਗੁਰੂ ਜੀ ਮਹਾਰਾਜ ਨੂੰ ਨਮਸਕਾਰ ਕਰਕੇ ਅਤੇ ਆਪਣੇ ਵੱਲੋਂ ਗੁਰੂ ਮੰਨ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਨਾਲ ਜੁੜਿਆ ਸੀ ਭਾਈ ਮਰਦਾਨਾ ਜੀ। ਇਹ ਜਿਹੜੇ ਤੰਤੀ ਸਾਜ਼, ਜਿਨ੍ਹਾਂ ਸਾਜ਼ਾਂ ਦੇ ਕਾਰਨ ਆਪਾਂ ਅੱਜ ਸਮੇਂ ਦੇ ਮੁਤਾਬਕ ਸੰਸਾਰ ਦੇ ਵਿੱਚ ਇਹ ਫੈਸਟੀਵਲ ਹੁੰਦੇ ਆ, ਤੰਤੀ ਸਾਜ਼ਾਂ ਦਾ ਅਤੇ ਅੱਜ ਦੇ ਸਾਜ਼ਾਂ ਦਾ ਬਹੁਤ ਫਰਕ ਹੈ। ਇਹ ਤੰਤੀ ਸਾਜ਼ ਕਿਹਾ ਜਾਂਦਾ ਜਿਹੜੇ ਬਹੁਤ ਪੁਰਾਣੇ ਸਾਜ਼ ਸੀਗੇ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਵਾਰੀ ਮਰਦਾਨਿਆਂ ਨੂੰ ਕਿਹਾ ਸੀ, ਮਰਦਾਨਿਆਂ ਅੱਜ ਉਸ ਪਰਮਾਤਮਾ ਦਾ ਹੁਕਮ ਹੋਇਆ, ਕੀਰਤਨ ਕਰਨਾ ਚਾਹੁੰਦੇ ਹਾਂ, ਪਰ ਰਬਾਬ ਚਾਹੀਦੀ ਹੈ। ਭਾਈ ਮਰਦਾਨੇ ਨੇ ਕਿਹਾ, ਮਹਾਰਾਜ ਸੱਚੇ ਪਾਤਸ਼ਾਹ ਜੀ, ਕਿੱਥੋਂ ਰਬਾਬ ਮਿਲੂਗੀ? ਮੈਨੂੰ ਹੁਕਮ ਕਰੋ, ਤੁਸੀਂ ਮੈਂ ਲੈ ਕੇ ਆਉਂਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਿਹਾ ਸੀ ਕਿ ਮਰਦਾਨਿਆਂ, ਇਹ ਰਬਾਬ ਆਪਾਂ ਨੂੰ ਭੇਟ ਕਰਨ ਵਾਸਤੇ, ਇਹ ਜਿਹੜੀ ਰਬਾਬ ਹੈ ਭੇਟ ਕਰਨ ਵਾਸਤੇ ਆਪਾਂ ਨੂੰ ਕਿੱਥੋਂ ਮਿਲਣੀ ਹੈ? ਤੈਨੂੰ ਉਸ ਸ਼ਹਿਰ ਵਿੱਚ ਜਾਣਾ ਪੈਣਾ, ਉਸ ਸ਼ਹਿਰ ਦਾ ਜਿਹੜਾ ਨਾਮ ਹੈ ਉੱਥੇ ਜਾ ਕੇ ਤੈਨੂੰ ਅਸੀਂ ਦੱਸਾਂਗੇ, ਜਦੋਂ ਉਸ ਸ਼ਹਿਰ ਵਿੱਚੋਂ ਲੈ ਕੇ ਆਵੇਂਗਾ, ਉਸ ਪਿੰਡ ਦਾ ਨਾਮ ਹੈ, ਉਸ ਸ਼ਹਿਰ ਦਾ ਨਾਮ ਹੈ, ਜੱਟਾਂ ਦਾ ਪਿੰਡ ਹੈ ਅਕਬਰਪੁਰ ਸ਼ਹਿਰ, ਉਸ ਸ਼ਹਿਰ ਦਾ ਨਾਮ ਹੈ ਅਕਬਰਪੁਰ, ਜੱਟਾਂ ਦਾ ਪਿੰਡ ਹੈ, ਦੋ ਨਦੀਆਂ ਵਗਦੀਆਂ, ਇਹ ਉਹਦੀ ਨਿਸ਼ਾਨੀ ਹੈ। ਔਰ ਉਸ ਥਾਂ 'ਤੇ ਤੈਨੂੰ ਇੱਕ ਗੁਰਮੁਖ ਪਿਆਰਾ ਮਿਲੂਗਾ ਜਿਹਦੇ ਕੋਲ ਇਹ ਰਬਾਬ ਹੈ। ਅਤੇ ਮਰਦਾਨਾ ਕਹਿੰਦਾ, ਮਹਾਰਾਜ ਇਹ ਰਬਾਬ ਕਿੰਨੇ ਦੀ ਆਊਗੀ? ਸਤਿਗੁਰੂ ਜੀ ਮਹਾਰਾਜ ਕਹਿੰਦੇ ਕਿ ਮਰਦਾਨਿਆਂ, ਇਹ ਰਬਾਬ ਮੁੱਲ ਵੇਚਣ ਵਾਲੀ ਨਹੀਂ ਅਤੇ ਮੁੱਲ ਲੈਣ ਵਾਲੀ ਵੀ ਨਹੀਂ, ਇਹ ਤਾਂ ਇੱਕ ਪਿਆਰ ਭਰੀ ਭੇਟ ਹੈ। ਤੂੰ ਜਾ, ਤੈਨੂੰ ਉੱਥੇ ਫੇਰੂ ਰਬਾਬੀ ਨਾਮ ਦਾ ਇੱਕ ਗੁਰਮੁਖ ਪਿਆਰਾ ਮਿਲੂਗਾ, ਉਹ ਤੇਰੀ ਉਡੀਕ ਕਰਦਾ। ਮਰਦਾਨਾ ਸਤਿ ਬਚਨ ਕਹਿ ਕੇ ਜਦੋਂ ਤੁਰਿਆ, ਤਿੰਨ ਦਿਨ ਲੱਗੇ ਜਾਂਦੇ ਨੇ,
ਤਿੰਨ ਦਿਨ ਜਾਂਦੇ ਨੂੰ ਲੱਗੇ ਉੱਥੇ ਜਾ ਕੇ ਪਿੰਡ ਦੇ ਵਿੱਚ ਜਾ ਕੇ ਪੁੱਛਿਆ, ਹਰ ਇੱਕ ਨੂੰ ਪੁੱਛਿਆ ਫੇਰੂ ਰਬਾਬੀ ਕਿੱਥੇ ਮਿਲੂਗਾ, ਕਿਸੇ ਨੇ ਦੱਸਿਆ ਨਹੀਂ। ਦੋ ਦਿਨ ਉੱਥੇ ਮਰਦਾਨਾ ਲੱਭਦਾ ਰਿਹਾ, ਨਹੀਂ ਮਿਲਿਆ। ਮਰਦਾਨਾ ਜਦੋਂ ਵਾਪਸ ਆਉਣ ਲੱਗਿਆ, ਫੇਰੂ ਰਬਾਬੀ ਜਿਹੜਾ ਸੀਗਾ ਉਹ ਸਾਹਮਣੇ ਆ ਗਿਆ ਮਰਦਾਨੇ ਦੇ। ਮਰਦਾਨੇ ਨੂੰ ਉਹਨੇ ਪੁੱਛਿਆ, ਗੁਰਮੁਖ ਪਿਆਰਿਆ ਤੂੰ ਕੌਣ ਹੈ, ਕਿੱਥੋਂ ਆਇਆ, ਕਿਹਨੂੰ ਮਿਲਣਾ? ਉਹ ਕਹਿੰਦਾ ਮੈਨੂੰ ਨਾਨਕ ਬੇਦੀ ਨੇ ਭੇਜਿਆ, ਮੈਨੂੰ ਨਾਨਕ ਬੇਦੀ ਨੇ ਭੇਜਿਆ। ਮਰਦਾਨਾ ਮੇਰਾ ਨਾਮ ਹੈ, ਰਾਏ ਭੋਏ ਦੀ ਤਲਵੰਡੀ ਮੇਰਾ ਸ਼ਹਿਰ ਹੈ, ਔਰ ਨਾਨਕ ਬੇਦੀ ਫਕੀਰ ਕਹਿੰਦੇ ਆ ਜਿਹਨੇ ਮੈਨੂੰ ਭੇਜਿਆ, ਰਬਾਬ ਲੈਣ ਵਾਸਤੇ ਭੇਜਿਆ। ਉਹ ਕਹਿੰਦਾ ਰਬਾਬ ਮੇਰੇ ਕੋਲ ਹੈਗੀ ਹੈ, ਇਹ ਰਬਾਬ ਜਿਹੜੀ ਹੈ ਸਿਰਫ ਗੁਰੂ ਨਾਨਕ ਜੀ ਦੇ ਅੱਗੇ ਹੀ ਬੋਲਦੀ ਹੈ, ਹੋਰ ਕਿਸੇ ਦੇ ਅੱਗੇ ਨਹੀਂ ਬੋਲਣੀ। ਜਦੋਂ ਇਹ ਰਬਾਬ ਬੋਲੂਗੀ, ਇਹ ਧੰਨ ਨਿਰੰਕਾਰ, ਧੰਨ ਨਿਰੰਕਾਰ ਇਹਦੇ ਵਿੱਚੋਂ ਆਵਾਜ਼ ਆਊਗੀ, ਹੋਰ ਕੋਈ ਆਵਾਜ਼ ਨਹੀਂ ਇਹਦੇ ਵਿੱਚੋਂ ਨਹੀਂ ਆਉਣੀ। ਮਰਦਾਨੇ ਨੇ ਸੱਤ ਵਚਨ ਕਹਿ ਕੇ ਤੁਰਨ ਲੱਗਿਆ, ਅਤੇ ਮਰਦਾਨੇ ਦੇ ਮਨ ਵਿੱਚ ਇੱਕ ਸ਼ੰਕਾ ਪੈਦਾ ਹੋ ਗਈ। ਮਰਦਾਨਾ ਕਹਿੰਦਾ ਮੈਂ ਇਹਨੂੰ ਵਜਾ ਕੇ ਦੇਖ ਲਵਾਂ। ਉਹ ਕਹਿੰਦਾ ਭਲਿਆ ਮਾਨ ਸਾਹਿਬ, ਤੈਨੂੰ ਮੈਂ ਹੁਣੇ ਦੱਸ ਕੇ ਦੇ ਹਾਂ, ਅਸੀਂ ਇਹ ਕਿਸੇ ਦੇ ਸਾਹਮਣੇ ਨਹੀਂ ਬੋਲਣੀ, ਇਹ ਸਿਰਫ ਗੁਰੂ ਨਾਨਕ ਜੀ ਦੇ ਸਾਹਮਣੇ ਹੀ ਧੰਨ ਨਿਰੰਕਾਰ, ਧੰਨ ਨਿਰੰਕਾਰ ਕਹਿਣਾ ਹੈ। ਉਹ ਫੇਰੂ ਰਬਾਬੀ ਮਰਦਾਨੇ ਦੇ ਨਾਲ ਹੀ ਆ ਗਿਆ। ਮਰਦਾਨੇ ਦੇ ਨਾਲ ਆ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਨਮਸਕਾਰ ਕੀਤੀ। ਮਰਦਾਨੇ ਦੇ ਮਨ ਵਿੱਚ ਸ਼ੰਕਾ ਸੀ ਕਿ ਰਬਾਬ ਇੱਥੇ ਕਿਹਨੇ ਬਣਾਈ ਹੈ। ਸ਼ੰਕਾ ਦੂਰ ਕਰਨ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੁੱਛਿਆ, ਕਹਿੰਦੇ ਮਰਦਾਨਿਆ ਇੰਨੇ ਦਿਨ ਲਾ ਕੇ ਆਏ ਹਾਂ। ਕਹਿੰਦਾ ਮਹਾਰਾਜ 6 ਦਿਨ ਲੱਗੇ ਆਉਣ ਜਾਣ ਦੇ, 2 ਦਿਨ ਲੱਗੇ ਉੱਥੇ ਵੇਟ ਕਰਨ ਦੇ, ਮੈਨੂੰ 8 ਦਿਨਾਂ ਦੇ ਵਿੱਚ ਕਹਿੰਦਾ ਵਾਪਸ ਆਇਆ ਤੁਹਾਡੇ ਕੋਲ, ਬਾਕੀ ਹਾਲ ਇਹਨੂੰ ਪੁੱਛ ਲਓ। ਸਤਿਗੁਰੂ ਜੀ ਮਹਾਰਾਜ ਨੇ ਉਹਨੂੰ ਪੁੱਛਿਆ, ਕਹਿੰਦੇ ਵੀ ਗੁਰਮੁਖ ਪਿਆਰਿਆ ਤੇਰਾ ਨਾਮ ਕੀ ਹੈ, ਕਿੱਥੋਂ ਆਇਆ, ਇਹ ਰਬਾਬ ਤੈਨੂੰ ਕਿੱਥੋਂ ਮਿਲੀ ਹੈ? ਉਸ ਸਮੇਂ ਦੁਆਪਰ ਯੁੱਗ ਦੇ ਵਿੱਚ, ਕਲਯੁੱਗ ਵਿੱਚ ਸਤਿਗੁਰੂ ਨਾਨਕ ਜੀ ਪ੍ਰਗਟ ਹੋਏ ਆ, ਦੁਆਪਰ ਯੁੱਗ ਦੇ ਵਿੱਚ ਵੀ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ, ਪਰ ਉਸ ਵੇਲੇ ਗੁਰੂ ਨਾਨਕ ਜੀ ਦਾ ਨਾਮ ਗੁਰੂ ਨਾਨਕ ਜੀ ਨਹੀਂ ਸੀ। 2 ਯੁੱਗ ਪਹਿਲਾਂ ਦੀ ਗੱਲ ਹੈ, ਗੁਰੂ ਹਰੀਚੰਦ ਨਾਮ ਸੀ। ਇਹ ਰਬਾਬ ਦੇਣ ਵਾਲਾ ਜਿਹੜਾ ਗੁਰਮੁਖ ਪਿਆਰਾ ਸੀਗਾ, ਇਹਦਾ ਨਾਮ ਜਿਹੜਾ ਸੀ ਭਾਈ ਪ੍ਰੇਮਾ ਸੀ। ਗੁਰੂ ਨਾਨਕ ਜੀ ਦਾ ਸਿੱਖ, ਗੁਰੂ ਨਾਨਕ ਜੀ ਦਾ ਸੇਵਕ, ਜਿਵੇਂ ਮਰਦਾਨਾ ਪਿਆਰਾ ਸੀ, ਇਸੇ ਤਰ੍ਹਾਂ ਦੁਆਪਰ ਦੇ ਵਿੱਚ ਉਹ ਵੀ ਇਹਨਾਂ ਨੂੰ ਪਿਆਰਾ ਸੀ। ਸੋ ਉਹ ਉਸਨੇ ਦੱਸਿਆ ਕਿ ਮਹਾਰਾਜ ਮੈਂ ਇਹ ਰਬਾਬ ਉਦੋਂ ਵੀ ਸੰਭਾਲ ਕੇ ਬੈਠਾ, ਇਹ ਰਬਾਬ ਉਸ ਸਮੇਂ ਮੈਂ ਆਪ ਜੀ ਦੇ ਨਾਲ ਵਜਾਈ ਸੀ, ਇਹ ਆਪ ਜੀ ਨੂੰ ਭੇਟ ਕੀਤੀ ਹੈ, ਆਪ ਜੀ ਦੀ ਅਮਾਨਤ ਸੀ। ਉਹ ਰਬਾਬ ਜਿਹੜੀ ਸੀ ਮਰਦਾਨਾ ਦੇ ਕੇ, ਜਦੋਂ ਉਹ ਰਬਾਬੀ ਨੇ ਦਿੱਤੀ ਰਬਾਬ, ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਰਬਾਬ ਦਿੱਤੀ, ਉਹਨੇ ਫਿਰ ਆਗਿਆ ਮੰਗੀ ਕਿ ਮੈਨੂੰ ਮਹਾਰਾਜ ਹੁਣ ਛੁੱਟੀਆਂ ਬਖਸ਼ੋ ਤੁਸੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਮਰਦਾਨਿਆਂ ਨੂੰ ਜੂਹ ਤੱਕ ਛੱਡ ਕੇ ਆ। ਜੂਹ ਤੱਕ ਛੱਡਣ ਗਏ ਨੂੰ ਮਰਦਾਨੇ ਨੇ ਦੇਖਿਆ ਕਿ ਜਦੋਂ ਛੱਡਿਆ ਜੂਹ ਤੱਕ ਗਏ, ਉੱਥੇ ਹੀ ਅਲੋਪ ਹੋ ਗਿਆ, ਕਿਉਂਕਿ ਉਹਦੀ ਇੱਕ ਡਿਊਟੀ ਸੀ ਕਰਤਾਰ ਵੱਲੋਂ ਲੱਗੀ ਹੋਈ, ਅਤੇ ਉਹ ਆਪਣੀ ਡਿਊਟੀ ਨਿਭਾ ਕੇ ਆਪਣੀ ਅਮਾਨਤ ਦੇ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ। ਉਸ ਸਮੇਂ ਫਿਰ ਇਹ ਮਰਦਾਨੇ ਨੇ ਰਬਾਬ ਵਜਾਈ ਸੀ, ਅਤੇ ਗੁਰੂ ਮਹਾਰਾਜ ਕਹਿਣ ਲੱਗੇ, ਗੁਰੂ ਨਾਨਕ ਜੀ ਕਹਿੰਦੇ ਮਰਦਾਨਿਆਂ ਰਬਾਬ ਵਜਾ। ਮਰਦਾਨਾ ਕਹਿੰਦਾ ਜੀ ਮੈਂ ਤਾਂ ਅੱਜ ਤੱਕ ਕਦੇ ਰਬਾਬ ਵਜਾਈ ਨਹੀਂ, ਦੇਖੀ ਪਹਿਲੀ ਵਾਰੀ ਹੈ। ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨਿਰੰਕਾਰ ਦਾ ਹੁਕਮ ਹੈ, ਤੂੰ ਰਬਾਬ ਨੂੰ ਹੱਥ ਲਾ ਸਹੀ, ਵੱਜੀ ਤਾਂ ਇਹਨੇ ਆਪੇ ਹੀ ਜਾਣਾ। ਜਦੋਂ ਜਦੋਂ ਮਰਦਾਨੇ ਨੇ ਰਬਾਬ ਨੂੰ ਛੇੜੀਆਂ ਤਾਰਾਂ, ਉਹਦੇ ਵਿੱਚੋਂ ਧੰਨ ਨਿਰੰਕਾਰ, ਧੰਨ ਨਿਰੰਕਾਰ ਦੀ ਆਵਾਜ਼ ਆਉਣੀ ਸ਼ੁਰੂ ਹੋਈ। ਐਸੀ ਬਿਰਤੀ ਲੱਗੀ ਮਰਦਾਨੇ ਦੇ ਨਾਲ ਗੁਰੂ ਮਹਾਰਾਜ ਜੀ ਦੀ ਸੰਗੀਤ ਦੇ ਨਾਲ ਐਸੀ ਬਿਰਤੀ ਲੱਗੀ ਕਿ ਉਸ ਸਮੇਂ ਦਾ ਸੰਗੀਤ ਜਿਹੜਾ ਸੀਗਾ, ਇਹ ਮਰਦਾਨੇ ਨੇ ਰਬਾਬ ਵਜਾਈ, ਉਸ ਤੋਂ ਬਾਅਦ ਰਬਾਬ ਅੱਜ ਤੱਕ ਕਿਸੇ ਨੇ ਵਜਾਈ ਨਹੀਂ, ਇਹ ਰਬਾਬ ਕਿਸੇ ਕੋਲ ਅੱਜ ਤੱਕ ਪਤਾ ਹੀ ਨਹੀਂ ਕਿੱਥੇ ਪਈ ਹੈ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬੜੀ ਕਿਰਪਾ ਹੋਈ ਹੈ ਕਿ ਸਾਨੂੰ ਸੰਗੀਤ ਨਾਲ ਜੋੜਿਆ। ਮੈਂ ਇਸ ਫੈਸਟੀਵਲ ਦੇ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਹਾਂ ਨਿੱਜੀ ਤੌਰ 'ਤੇ, ਇਹਨਾਂ ਨੇ ਇਸ ਲਾਈਨ ਦੇ ਨਾਲ ਜੋੜਨ ਵਾਸਤੇ ਬੱਚਿਆਂ ਨੂੰ ਬੜਾ ਵੱਡਾ ਉਪਰਾਲਾ ਕੀਤਾ, ਔਰ ਉਹਨਾਂ ਬੱਚਿਆਂ ਦੇ ਮੈਂ ਮਾਂ ਬਾਪ ਨੂੰ ਵੀ ਧੰਨਵਾਦ ਕਰਦਾ ਹਾਂ ਉਹਨਾਂ ਦਾ, ਜਿਹੜੇ ਆਪਣੇ ਬੱਚਿਆਂ ਨੂੰ ਗੁਰਸਿੱਖੀ ਦੇ ਨਾਲ ਜੋੜਨ ਵਾਸਤੇ। ਜਿਵੇਂ ਆਪਾਂ ਕਹਿੰਦੇ ਹਾਂ ਕਿ ਸਾਡੇ ਬੱਚੇ ਨੇ ਟਿਊਸ਼ਨ 'ਤੇ ਜਾਣਾ ਬਹੁਤ ਜ਼ਰੂਰੀ ਆ ਸਾਰੇ ਕੰਮ ਛੱਡ ਕੇ, ਇਸੇ ਤਰ੍ਹਾਂ ਗੁਰਸਿੱਖੀ ਦੇ ਨਾਲ ਜੋੜਨ ਵਾਸਤੇ ਆਪਣੇ ਬੱਚਿਆਂ ਨੂੰ ਸਾਰੇ ਕੰਮ ਛੱਡ ਕੇ ਗੁਰਸਿੱਖੀ ਦੇ ਨਾਲ ਜੋੜੋ। ਅੱਜ ਉਹ ਸਿੱਖੀ ਨਹੀਂ ਜਿਹੜੀ ਮਾਵਾਂ ਕੋਲੋਂ ਆਪਣੇ ਬੱਚਿਆਂ ਦੇ ਸਿਰ ਮੰਗਦੀ ਸੀ,
ਅੱਜ ਉਹ ਸਿੱਖੀ ਨਹੀਂ ਜਿਹੜੀ ਮਾਵਾਂ ਕੋਲੋਂ ਬੱਚਿਆਂ ਦੇ ਟੋਟੇ ਕਰਕੇ ਗਲਾਂ ਵਿੱਚ ਹਾਰ ਪਾਉਣ ਵਾਸਤੇ ਕਹਿੰਦੀ ਸੀ। ਅੱਜ ਦੀ ਸਿੱਖੀ ਮੰਗਦੀ ਹੈ ਆਪਣੇ ਬੱਚੇ ਨੂੰ ਸਿੱਖ ਬਣਾਓ, ਗੁਰੂ ਦੇ ਲੜ ਲਾਓ, ਗੁਰੂ ਦਾ ਸਿੱਖ ਬਣਾ ਕੇ ਗੁਰੂ ਘਰ ਦੀ ਸੇਵਾ ਕਰਨ ਦੇ ਯੋਗ ਬਣਾਓ, ਗੁਰੂ ਦੀ ਬਾਣੀ ਪੜ੍ਹਨ ਵਾਸਤੇ ਗੁਰੂ ਦੇ ਕੀਰਤਨੀਏ ਬਣਾਓ, ਗੁਰੂ ਘਰ ਦੀ ਕਥਾਵਾਚਕ ਬਣਾਓ। ਇਹ ਮਾਵਾਂ ਨੇ ਜੇ ਆਪਣੇ ਬੱਚਿਆਂ ਨੂੰ ਜਨਮ ਦਿੱਤਾ ਨਾ, ਸਭ ਤੋਂ ਵੱਡਾ ਪੁੰਨ ਇਹ ਹੈ ਕਿ ਅਸੀਂ ਉਹਨਾਂ ਨੂੰ ਗੁਰੂ ਨਾਨਕ ਜੀ ਦੇ ਨਾਲ ਜੋੜ ਕੇ, ਉਹਨਾਂ ਦੇ ਦਰ ਦੇ ਨਾਲ ਜੋੜ ਕੇ, ਘਰ ਨਾਲ ਜੋੜ ਕੇ, ਇਹ ਸਭ ਤੋਂ ਵੱਡਾ ਪੁੰਨ ਖੱਟਣ ਵਾਲੀ ਗੱਲ ਹੈ। ਸਾਡਾ ਬੱਚਿਆਂ ਨੂੰ ਜਨਮ ਦਿੱਤਾ ਤਾਂ ਸਫਲ ਹੁੰਦਾ ਹੈ, ਅਸੀਂ ਮਾਂ ਖਵਾਉਣ ਦੇ ਤਾਂ ਹੱਕਦਾਰ ਬਣਦੇ ਹਾਂ ਜੇ ਆਪਣੇ ਬੱਚਿਆਂ ਨੂੰ ਅਸੀਂ ਅੱਜ ਦੇ ਸਮੇਂ ਵਿੱਚ ਕਲਯੁੱਗ ਮੈਂ ਕੀਰਤਨ ਪ੍ਰਧਾਨਾਂ, ਗੁਰਮੁਖ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੈ ਕਲਯੁੱਗ ਮੈਂ ਕੀਰਤਨ ਪ੍ਰਧਾਨਾਂ, ਗੁਰਮੁਖ ਜਪੀਆ ਲਾਏ ਧਿਆਨਾਂ, ਇਹ ਕੀਰਤਨ ਹੀ ਅੱਜ ਸਾਰਿਆਂ ਦੇ ਵਾਸਤੇ ਸਭ ਤੋਂ ਉੱਚਾ ਹੈ। ਤੋ ਮੈਂ ਇੰਨਾ ਕੁ ਸਮਾਂ ਲੈਂਦਾ ਹਾਂ ਸਮੇਂ ਦੇ ਮੁਤਾਬਕ, ਸਮੇਂ ਦੀ ਮੇਰੇ ਕੋਲ ਸਮਾਪਤੀ ਹੈ ਕਿਉਂਕਿ ਸਮਾਂ ਹੈ ਹੀ ਆਪਣੇ ਕੋਲ ਇੰਨਾ ਕੁ ਸੀਮਤ ਹੈ, ਗੁਰੂ ਦੀ ਵਿਦਾਈ ਕਦੇ ਮੁੱਕਦੀ ਨਹੀਂ ਹੁੰਦੀ। ਸਾਰੀਆਂ ਸੰਗਤਾਂ ਦਾ ਦਾਸ ਧੰਨਵਾਦ ਕਰਦਾ ਹੈ, ਪ੍ਰਬੰਧਕਾਂ ਦਾ, ਔਰ ਖਾਸ ਕਰਕੇ ਮੈਂ ਇਹ ਜਿਹੜਾ ਇਹਨਾਂ ਵੱਲੋਂ ਫੈਸਟੀਵਲ ਬਣਾਇਆ ਜਾ ਰਿਹਾ, ਮੈਂ ਇਹਨਾਂ ਪ੍ਰਬੰਧਕਾਂ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਬੱਚਿਆਂ ਨੂੰ ਇਸ ਨਾਲ ਜੋੜਿਆ। ਸੋ ਇਹਨਾਂ ਸਮੇਂ ਸਮਾਪਤੀ ਹੈ ਜੀ, ਭੁੱਲ ਚੁੱਕ ਦੀ ਮਾਫ਼ੀ, ਪਿਆਰ ਸਤਿ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖੀਆ ਉਟ ਸੁਖੀਆ ਬੈਠ ਸੁਖੀਆ ਉਟ ਸੁਖੀਆ।